गुड मॉर्निंग स्टूडेंट्स, अज असी अकाउंटिंग टर्मिनोलॉजी करांगे। बहुत सारिया टर्म्स ने जिहड़ियां कि तुसी अकाउंट्स दे विच यूज करनियां ने, उन्हां दा की मतलब आ, की मीनिंग आ, तुहानू ये बिल्कुल क्लीयर होना चाहिए। सो अज असी उन्हां टर्म्स नूं ही क्लीयर करांगे। सब तो पहली जो टर्म असी बिजनेस दे विच यूज करते हैं वह है बिजनेस ट्रांजैक्शन। बिजनेस ट्रांजैक्शन किसनूं कहिंदे ने? बिजनेस द्वारा गुड्स की या सर्विसिज की या कैश दी किसे तरह दी कोई भी एक्सचेंज किसी होर परसन दे नाल उसनू बिजनेस ट्रांजैक्शन कहा जाता है। सो ट्रांजैक्शन जिहड़ी आ उह इक इकनोमिक एक्टिविटी आ जिहड़ी कि बिजनेस कर रहा आ अपनी फाइनैंशियल पोजिशन नू चेंज करन दे लई। सो बिजनेस ट्रांजैक्शन की आ? बिजनेस द्वारा गुड्स और सर्विसिज दी किसी होर परसन दे नाल किसी तरह की कोई भी एक्सचेंज नू बिजनेस ट्रांजैक्शन कहिंदे आ। हम बिजनेस ट्रांजैक्शन दे की फीचर्स ने? सब तो पहला इकनोमिक एक्टिविटी, ये एक इकनोमिक एक्टिविटी आ क्योंकि इनू प्रॉफिट अर्न करन दे लई कीता जांदा आ, ना कि किसी परसनल परपज लई कीता जांदा आ। जिस तरह अगर तुसी अपने किसी फ्रेंड नू घर डिनर ते इनवाइट कर रहे हो, वह एक इकनोमिक एक्टिविटी नहीं आ बट एक सोशल एक्टिविटी आ। बट अगर गुड्स परचेज कीतियां जा रही, कैश रिसीव किया जा रहा, कैश पे किया जा रहा, वह एक इकनोमिक एक्टिविटी आ। सैकेंड आ एक्सटरनल और इंटरनल। एक्सटरनल ट्रांजैक्शन दे विच एक्सचेंज हुंदी आ, वैल्यू दी ट्रांसफर हुंदी आ बिटवीन द टू पार्टीज। बट इंटरनल ट्रांजैक्शन दे विच किसी तरह की कोई एक्सचेंज ते नहीं हो रही, बट डेप्रिसिएशन होगी एसेट्स दी। बट उहदे विच उहनूं असीं एक्सटरनल इंटरनल ट्रांजैक्शन कहिंदे आ, बट इहदे विच किसी तरह की कोई भी एक्सटरनल किसी पार्टी दे नाल कोई भी एक्सचेंज नहीं हुंदी। थर्ड है क्वांटिटेटिव और क्वालिटेटिव। परचेज ऑफ गुड्स और एसेट फॉर अ कैश, तुसी परचेज करते हो, एक क्वांटिटेटिव चेंज आ। बट जो एसेट्स नू असी डेप्रीशिएट करते हैं वह एक क्वालिटेटिव चेंज आ। एंड फोर्थ है फाइनैंशियल इन नेचर। किसी भी डेटर की डैथ हो जाती है तो वह करके जो भी लॉस हो रहा, क्योंकि तुसी अपने डेट्स नू रिकवर नहीं कर सके, वह करके जो भी लॉस हो रहा उहदे नाल तुहाडी फाइनैंशियल पोजिशन चेंज हो रही आ। सो ओ बिजनेस ट्रांजैक्शन जिहदे नाल किसी होर की डैथ जिहड़ी हैगी आ उह तुहानू लॉस दे रही आ, ਉਹ ਤੁਸੀਂ ਰਿਕਾਰਡ ਕਰਨੀ ਆ। ਬਟ ਜੇ ਤੁਹਾਡੇ ਕਿਸੇ ਇੰਪਲੋਈ ਐਫੀਸ਼ੈਂਟ ਇੰਪਲੋਈ ਦੀ ਡੈਥ ਹੋ ਗਈ ਆ ਜਿਹਦੇ ਨਾਲ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਮੋਨੀਟਰੀ ਲੋਸ ਨਹੀਂ ਹੋਇਆ, ਉਹਨੂੰ ਤੁਸੀਂ ਰਿਕਾਰਡ ਨਹੀਂ ਕਰਨਾ ਕਿਉਂਕਿ ਉਹ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਨਹੀਂ ਆ। ਸੈਕਿੰਡ ਆ ਅਕਾਊਂਟ। ਅਕਾਊਂਟ ਵਰਡ ਅਸੀਂ ਬਾਰ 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 ਯੂਜ਼ ਕਰਨਾ ਆ ਅਕਾਊਂਟੈਂਸੀ ਦੇ ਵਿੱਚ। ਸੋ ਅਕਾਊਂਟ ਕੀ ਆ? अकाउंट किसी भी परसन ना रिलेटिड, किसी भी प्रॉपर्टी ना रिलेटिड, किसी एक्सपेंस या इनकम ना रिलेटिड जो ट्रांजैक्शंस ने उना दी डेट वाइज समरी आ, उनू असी अकाउंट कह दिंदे आ। इहदियां दो साइड्स हुंदियां, एक लैफ्ट साइड हुंदी आ जिहनूं डेबिट साइड कहा जाता है, ते एक राइट साइड हुंदी आ जिहनूं क्रेडिट साइड कहा जाता है। हुण अगे अकाउंट्स दीआं बहुत सारीआं टाइप्स ने। सब तो पहला परसनल अकाउंट्स। परसनल अकाउंट्स कहड़े अकाउंट्स हुंदे? जिहड़े परसनस दे अकाउंट्स आ। कोई भी परसन का अकाउंट जिन्हों तुसी क्रेडिट ते सेल कीती हुई है, जिहदे ते तुसी क्रेडिट ते परचेज कीती हुई है, जिन्हों तुसी सेल रिटर्न कर रहे हो, जिहड़ा तुहानू परचेज रिटर्न कर रहा, तुसी उहनू कैश पे कर रहे हो या कैश रिसीव कर रहे हो, वह सारे तुहाडे परसनल अकाउंट्स ने। हुण परसनल अकाउंट्स नू फर्दर क्लासीफाई किया जा सकता नैचुरल परसनस। नैचुरल परसनस किहड़े हुंदे आ? लाइक ह्यूमन बीइंग्स, जिहड़े फ्लैश एंड बोनस दे बने हुए, हड्ड मास दे बने हुए, उहनां नू ह्यूमन बीइंग्स कहिंदे आ। सो ह्यूमन बीइंग्स दे अकाउंट्स नू नैचुरल परसन अकाउंट कहा जाता, लाइक मल्लिका अकाउंट, अभिषेक अकाउंट, ये सारे जिहड़े ने ये नैचुरल परसनल अकाउंट ने। उस तो बाद आ जाते ने आर्टिफिशियल परसनल अकाउंट। ओ परसनस जिहड़े कि ह्यूमन बीइंग्स नहीं ने, जिहड़े फ्लैश या बोन्स तो बने हुए नहीं आ, बट फिर भी लॉ दियां नजरां विच उहनां नूं एज अ परसन ट्रीट किया जा रहा आ, उहनां नूं आर्टिफिशियल, उहनां दे अकाउंट्स नूं आर्टिफिशियल परसनल अकाउंट किया जाता आ। उहनां नूं स्यू भी किया जा सकता आ ते ओह भी स्यू कर सकते आ, लाइक बैंक, कोऑपरेटिव सोसाइटीज, कंपनीज, ट्रस्ट, ये सारे आर्टिफिशियल परसनल अकाउंट्स ने। नैक्सट आ रीप्रजेंटेटिव परसनल अकाउंट्स। कुछ अकाउंट्स जिहड़े ने ਉਹ ਪ੍ਰਪੇਅਰ ਕੀਤੇ ਜਾਂਦੇ ਆ ਨੈਚੁਰਲ ਔਰ ਆਰਟੀਫਿਸ਼ਲ ਪਰਸਨਸ ਨੂੰ ਰੀਪ੍ਰਜੈਂਟ ਕਰਨ ਦੇ ਲਈ, ਉਹਨਾਂ ਨੂੰ ਰੀਪ੍ਰਜੈਂਟੇਟਿਵ ਪਰਸਨਲ ਅਕਾਊਂਟਸ ਕਿਹਾ ਜਾਂਦਾ ਆ। ਸੋ ਇਹ ਟ੍ਰਾਂਜੈਕਸ਼ਨਸ ਨੂੰ ਰਿਕਾਰਡ ਕਨਵੀਨੀਅੰਟਲੀ ਰਿਕਾਰਡ ਕੀਤਾ ਜਾ ਸਕੇ, ਇਸ ਲਈ ਇਹ ਅਕਾਊਂਟਸ ਪ੍ਰਪੇਅਰ ਕੀਤੇ ਜਾਂਦੇ ਆ।
ਸੋ ਇੱਕ ਪਰਟੀਕੂਲਰ ਅਕਾਊਂਟ ਜਿਹੜਾ ਆ ਉਹ ਬਹੁਤ ਸਾਰੇ ਨੰਬਰ ਆਫ ਪਰਸਨਸ ਨੂੰ ਰੀਪ੍ਰੈਜ਼ੈਂਟ ਕਰ ਸਕਦਾ ਆ ਐਨੀ ਐਕਸਪੈਂਸ ਆਊਟਸਟੈਂਡਿੰਗ ਐਕਸਪੈਂਸਿਸ ਪ੍ਰੀਪੇਡ ਇਨਕਮ ਅਕਰੂਡ ਇਨਕਮ ਰਿਸੀਵ ਇਨ ਐਡਵਾਂਸ ਸੈਲਰੀ ਡਿਊ ਇਹ ਸਾਰੇ ਜਿਹੜੇ ਨੇ ਸੈਲਰੀ ਨੂੰ ਰੀਪ੍ਰੈਜ਼ੈਂਟ ਕਰਦੇ ਨੇ ਸੋ ਇਹਨਾਂ ਨੂੰ ਰੀਪ੍ਰੈਜ਼ੈਂਟੇਟਿਵ ਪਰਸਨਲ ਅਕਾਊਂਟ ਕਿਹਾ ਜਾਂਦਾ ਆ ਨੈਕਸਟ ਹੈ ਇਮਪਰਸਨਲ ਅਕਾਊਂਟਸ ਉਹ ਅਕਾਊਂਟਸ ਜਿਹੜੇ ਪਰਸਨਸ ਦੇ ਨਹੀਂ ਨੇ ਹਿਊਮਨ ਬੀਂਗਸ ਦੇ ਨਹੀਂ ਨੇ ਆਰਟੀਫਿਸ਼ਲ ਪਰਸਨਸ ਦੇ ਨਹੀਂ ਨੇ ਉਹਨਾਂ ਨੂੰ ਇਮਪਰਸਨਲ ਅਕਾਊਂਟਸ ਕਿਹਾ ਜਾਂਦਾ ਆ ਜਿਹਦੇ ਵਿੱਚ ਸਭ ਤੋਂ ਪਹਿਲਾਂ ਆਉਂਦੇ ਨੇ ਰੀਅਲ ਅਕਾਊਂਟ ਉਹ ਅਕਾਊਂਟ ਜਿਹੜੇ ਬਿਜ਼ਨਸ ਦੀ ਪ੍ਰੋਪਰਟੀ ਨਾਲ ਰਿਲੇਟਡ ਨੇ ਉਹਨਾਂ ਨੂੰ ਰੀਅਲ ਅਕਾਊਂਟ ਕਿਹਾ ਜਾਂਦਾ ਆ ਰੀਅਲ ਅਕਾਊਂਟ ਨੂੰ ਫਰਦਰ ਦੋ ਕੈਟੇਗਰੀਜ਼ ਡਿਵਾਈਡ ਕੀਤਾ ਜਾਂਦਾ ਟੈਂਜੀਬਲ ਉਹ ਅਕਾਊਂਟਸ ਉਹ ਪ੍ਰੋਪਰਟੀਜ਼ ਜਿਨ੍ਹਾਂ ਨੂੰ ਤੁਸੀਂ ਟੱਚ ਕਰ ਸਕਦੇ ਹੋ ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਲੈਂਡ ਬਿਲਡਿੰਗ ਪਲਾਂਟ ਫਰਨੀਚਰ ਵਹੀਕਲਸ ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਟੱਚ ਕਰ ਸਕਦੇ ਹੋ ਇਹਨਾਂ ਦੇ ਅਕਾਊਂਟਸ ਨੂੰ ਟੈਂਜੀਬਲ ਰੀਅਲ ਅਕਾਊਂਟਸ ਕਿਹਾ ਜਾਂਦਾ ਨੈਕਸਟ ਵਨ ਨੇ ਇਨਟੈਂਜੀਬਲ ਰੀਅਲ ਅਕਾਊਂਟਸ ਉਹ ਪ੍ਰੋਪਰਟੀਜ਼ ਜਿਨ੍ਹਾਂ ਨੂੰ ਤੁਸੀਂ ਟੱਚ ਨਹੀਂ ਕਰ ਸਕਦੇ ਜਿਨ੍ਹਾਂ ਨੂੰ ਤੁਸੀਂ ਦੇਖ ਨਹੀਂ ਸਕਦੇ ਬਸ ਉਹਨਾਂ ਨੂੰ ਫੀਲ ਕਰ ਸਕਦੇ ਹੋ ਉਹਨਾਂ ਨੂੰ ਯੂਜ਼ ਕਰ ਸਕਦੇ ਹੋ ਐਜ਼ ਅ ਰਾਈਟ ਉਹਨੂੰ ਇਨਟੈਂਜੀਬਲ ਰੀਅਲ ਅਕਾਊਂਟ ਕਿਹਾ ਜਾਂਦਾ ਜਿਸ ਤਰ੍ਹਾਂ ਕਿਸੇ ਵੀ ਬਿਜ਼ਨਸ ਦੀ ਰੈਪੂਟੇਸ਼ਨ ਜਿਸ ਨੂੰ ਅਸੀਂ ਗੁੱਡਵਿਲ ਕਹਿੰਦੇ ਹਾਂ ਪੇਟੈਂਟ ਰਾਈਟਸ ਹੋ ਗਏ ਕਾਪੀ ਰਾਈਟਸ ਹੋ ਗਏ ਸਾਰੇ ਹੀ ਇਨਟੈਂਜੀਬਲ ਰੀਅਲ ਅਕਾਊਂਟਸ ਨੇ ਨੈਕਸਟ ਇਮਪਰਸਨਲ ਅਕਾਊਂਟਸ ਦੀ ਕੈਟੇਗਰੀ ਆ ਨੋਮੀਨਲ ਅਕਾਊਂਟਸ ਐਕਸਪੈਂਸਿਸ ਦੇ ਅਕਾਊਂਟਸ ਲੋਸਿਸ ਇਨਕਮ ਔਰ ਗੇਨ ਦੇ ਅਕਾਊਂਟ ਨੂੰ ਨੋਮੀਨਲ ਅਕਾਊਂਟ ਕਿਹਾ ਜਾਂਦਾ ਆ ਜਿਸ ਤਰ੍ਹਾਂ ਰੈਂਟ ਅਕਾਊਂਟ ਹੋ ਗਿਆ ਲੋਸ ਬਾਏ ਥੈਫਟ ਹੋ ਗਿਆ ਇੰਟਰਸਟ ਰਿਸੀਵਡ ਆ ਪ੍ਰੋਫਿਟ ਔਨ ਸੇਲ ਆ ਇਹ ਸਾਰੇ ਤੁਹਾਡੇ ਨੋਮੀਨਲ ਅਕਾਊਂਟਸ ਨੇ ਨੈਕਸਟ ਇੰਪੋਰਟੈਂਟ ਟਰਮ ਜੋ ਹੈ ਕੈਪੀਟਲ ਕੈਪੀਟਲ ਕਿਸ ਨੂੰ ਕਹਿੰਦੇ ਨੇ ਜਦੋਂ ਕੋਈ ਪਰਸਨ ਬਿਜ਼ਨਸ ਸਟਾਰਟ ਕਰਦਾ ਆ ਤਾਂ ਉਹ ਆਪਣੇ ਕੋਲੋਂ ਜੋ ਮਨੀ ਇਨਵੈਸਟ ਕਰਦਾ ਆ ਜੋ ਮਨੀ ਬਿਜ਼ਨਸ ਦੇ ਵਿੱਚ ਲਗਾਉਂਦਾ ਉਹਨੂੰ ਉਸਦੀ ਕੈਪੀਟਲ ਕਿਹਾ ਜਾਂਦਾ ਆ ਉਹ ਕੈਸ਼ ਦੀ ਫੋਰਮ 'ਚ ਵੀ ਇਨਵੈਸਟਮੈਂਟ ਕਰ ਸਕਦਾ ਆ ਜਾਂ ਕਿਸੇ ਹੋਰ ਪ੍ਰੋਪਰਟੀ ਦੀ ਫੋਰਮ 'ਚ ਵੀ ਇਨਵੈਸਟ ਕਰ ਸਕਦਾ ਆ ਸੋ ਕੈਪੀਟਲ ਕੀ ਆ ਜੋ ਪ੍ਰੋਪਰਾਈਟਰ ਪ੍ਰੋਪਰਾਈਟਰ ਕਿਹਨੂੰ ਕਹਿੰਦੇ ਨੇ ਜੋ ਬਿਜ਼ਨਸ ਦਾ ਮਾਲਕ ਆ ਬਿਜ਼ਨਸ ਦਾ ਓਨਰ ਆ ਉਹ ਜੋ ਅਮਾਊਂਟ ਇਨਵੈਸਟ ਕਰ ਰਿਹਾ ਬਿਜ਼ਨਸ ਦੇ ਵਿੱਚ ਆਪਣੇ ਪਰਸਨਲ ਅਮਾਊਂਟਸ ਇਨਵੈਸਟ ਕਰ ਰਿਹਾ ਉਹਨੂੰ ਉਸਦੀ ਕੈਪੀਟਲ ਕਹਿੰਦੇ ਆ ਜਦੋਂ ਬਿਜ਼ਨਸ ਪ੍ਰੋਫਿਟਸ ਅਰਨ ਕਰਦਾ ਆ ਤਾਂ ਕੈਪੀਟਲ ਦੀ ਵੈਲਿਊ ਪ੍ਰੋਫਿਟ ਦੇ ਨਾਲ ਇਨਕਰੀਜ਼ ਕਰਦੀ ਜਾਂਦੀ ਹੈ ਯਾਨੀ ਕਿ ਪ੍ਰੋਫਿਟ ਨੂੰ ਕੈਪੀਟਲ 'ਚ ਪਲੱਸ ਕਰਤਾ ਜਾਂਦਾ ਆ ਔਰ ਅਗਰ ਲੋਸਿਸ ਹੁੰਦੇ ਆ ਤਾਂ ਉਹਦੇ ਕੇਸ ਦੇ ਵਿੱਚ ਕੈਪੀਟਲ ਦੀ ਵੈਲਿਊ ਜਿਹੜੀ ਆ ਰਿਡਿਊਸ ਹੋ ਜਾਂਦੀ ਆ ਯਾਨੀ ਕਿ ਲੋਸਿਸ ਨੂੰ ਕੈਪੀਟਲ ਦੇ ਵਿੱਚੋਂ ਮਾਈਨਸ ਕਰ ਦਿੱਤਾ ਜਾਂਦਾ ਆ ਅਗਰ ਨਵੀਂ ਅਡੀਸ਼ਨਲ ਕੈਪੀਟਲ ਇੰਟਰੋਡਿਊਸ ਕਰ ਰਿਹਾ ਓਨਰ ਤਾਂ ਉਹਦੇ ਨਾਲ ਵੀ ਕੈਪੀਟਲ ਜਿਹੜੀ ਆ ਪਲੱਸ ਹੋ ਜਾਏਗੀ ਇਨਕਰੀਜ਼ ਹੋ ਜਾਏਗੀ ਔਰ ਅਗਰ ਉਹ ਆਪਣੇ ਪਰਸਨਲ ਯੂਜ਼ ਲਈ ਕੋਈ ਮਨੀ ਵਿਦਡਰਾਅ ਕਰ ਰਿਹਾ ਬਿਜ਼ਨਸ ਦੇ ਵਿੱਚੋਂ ਜਿਸਨੂੰ ਡਰਾਇੰਗਸ ਕਹਿੰਦੇ ਨੇ ਉਹਦੇ ਨਾਲ ਕੈਪੀਟਲ ਦੀ ਵੈਲਿਊ ਰਿਡਿਊਸ ਹੋ ਜਾਂਦੀ ਆ ਮਾਈਨਸ ਹੋ ਜਾਂਦੀ ਆ ਸੋ ਕੈਪੀਟਲ ਨੂੰ ਕੈਲਕੂਲੇਟ ਕਰਨ ਦਾ ਇੱਕ ਹੋਰ ਮੈਥਡ ਵੀ ਆ ਅਗਰ ਤੁਸੀਂ ਆਪਣੇ ਐਸੈਟਸ ਯਾਨੀ ਬਿਜ਼ਨਸ ਦੀਆਂ ਜੋ ਪ੍ਰੋਪਰਟੀਜ਼ ਨੇ ਉਹਨਾਂ ਦੇ ਵਿੱਚੋਂ ਲਾਇਬਿਲਟੀਜ਼ ਜੋ ਦੇਣਦਾਰੀਆਂ ਨੇ ਉਹਨਾਂ ਨੂੰ ਅਗਰ ਮਾਈਨਸ ਕਰ ਦਿੰਦੇ ਹੋ ਤਾਂ ਵੀ ਤੁਹਾਡੀ ਕੈਪੀਟਲ ਆ ਜਾਂਦੀ ਆ ਸੋ ਕੈਪੀਟਲ ਇਜ਼ ਇਕੁਅਲ ਟੂ ਦਾ ਐਸੈਟਸ ਮਾਈਨਸ ਲਾਇਬਿਲਟੀਜ਼ ਨੈਕਸਟ ਵਨ ਆ ਡਰਾਇੰਗਸ ਮੈਂ ਹੁਣੇ ਤੁਹਾਨੂੰ ਦੱਸ ਕੇ ਹਟੀ ਹਾਂ ਕਿ ਅਗਰ ਓਨਰ ਬਿਜ਼ਨਸ ਦਾ ਓਨਰ ਆਪਣੇ ਪਰਸਨਲ ਯੂਜ਼ ਦੇ ਲਈ ਆਪਣੇ ਪਰਸਨਲ ਬੈਨੀਫਿਟ ਦੇ ਲਈ ਬਿਜ਼ਨਸ ਦੇ ਵਿੱਚੋਂ ਕੋਈ ਵੀ ਕਿਸੇ ਤਰ੍ਹਾਂ ਦਾ ਕੁਛ ਵੀ ਵਿਦਡਰਾਅ ਕਰ ਰਿਹਾ ਕੈਸ਼ ਵਿਦਡਰਾਅ ਕਰ ਰਿਹਾ ਗੁੱਡਸ ਨੂੰ ਵਿਦਡਰਾਅ ਕਰ ਰਿਹਾ ਜਾਂ ਐਸੈਟਸ ਨੂੰ ਯੂਜ਼ ਕਰ ਰਿਹਾ ਉਹਨੂੰ ਡਰਾਇੰਗਸ ਕਿਹਾ ਜਾਂਦਾ ਆ ਉਸ ਤੋਂ ਬਾਅਦ ਨੈਕਸਟ ਟਰਮ ਹੈ ਲਾਇਬਿਲਟੀਜ਼ ਲਾਇਬਿਲਟੀਜ਼ ਉਹ ਅਮਾਊਂਟ ਨੇ ਜਿਹੜੇ ਕਿ ਬਿਜ਼ਨਸ ਨੇ ਪੇ ਕਰਨੇ ਆ ਅਨਦਰ ਪਰਸਨਸ ਨੂੰ ਕ੍ਰੈਡੀਟਰਸ ਨੂੰ ਉਹਨੂੰ ਅਸੀਂ ਲਾਇਬਿਲਟੀਜ਼ ਕਿਹਾ ਜਾਂਦਾ ਆ ਬਿਜ਼ਨਸ ਨੇ ਜਿਹੜੇ ਵੀ ਲੋਨ ਲਏ ਹੋਏ ਆ ਉਹ ਲਾਇਬਿਲਟੀਜ਼ ਨੇ ਬਿਜ਼ਨਸ ਨੇ ਕ੍ਰੈਡਿਟ ਤੇ ਗੁੱਡਸ ਪਰਚੇਜ਼ ਕੀਤੀਆਂ ਹੋਈਆਂ ਉਹਨਾਂ ਦਾ ਅਮਾਊਂਟ ਪੇ ਕਰਨਾ ਉਹ ਲਾਇਬਿਲਟੀਜ਼ ਨੇ ਸੋ ਲਾਇਬਿਲਟੀਜ਼ ਕੀ ਆ ਫਾਈਨੈਂਸ਼ੀਅਲ ਓਬਲੀਗੇਸ਼ਨਸ ਆ ਆਊਟਸਾਈਡ ਪਾਰਟੀਜ਼ ਨੂੰ ਜਿਹੜੀ ਕਿ ਈਵੈਂਟਸ ਦੇ ਵਿੱਚੋਂ ਅਰਾਈਜ਼ ਹੋ ਰਹੀ ਆ ਹੁਣ ਲਾਇਬਿਲਟੀਜ਼ ਦੀਆਂ ਵੀ ਬਹੁਤ ਸਾਰੀਆਂ ਕੈਟੇਗਰੀਜ਼ ਨੇ ਜਿਸ ਤਰ੍ਹਾਂ ਕਿ ਕਰੰਟ ਲਾਇਬਿਲਟੀਜ਼ ਆ ਫਿਕਸਡ ਲਾਇਬਿਲਟੀਜ਼ ਆ ਐਂਡ ਕੰਟੀਜੈਂਟ ਲਾਇਬਿਲਟੀਜ਼ ਆ ਸਭ ਤੋਂ ਪਹਿਲਾਂ ਇੰਟਰਨਲ ਲਾਇਬਿਲਟੀਜ਼ ਕਿਹੜੀਆਂ ਨੇ ਇੱਕ ਬਿਜ਼ਨਸਮੈਨ ਔਰ ਬਿਜ਼ਨਸ ਐਂਟਰਪ੍ਰਾਈਜ਼ ਜੋ ਆ ਉਹਨੂੰ ਦੋਨਾਂ ਨੂੰ ਸੈਪਰੇਟਲੀ ਟ੍ਰੀਟ ਕੀਤਾ ਜਾਂਦਾ ਆ ਸੋ ਮਾਲਕ ਨੂੰ ਓਨਰ ਨੂੰ ਬਿਜ਼ਨਸ ਦੇ ਨਾਲੋਂ ਸੈਪਰੇਟ ਟ੍ਰੀਟ ਕੀਤਾ ਜਾਂਦਾ ਆ
ਸੋ ਮਾਲਕ ਨੇ ਓਨਰ ਨੇ ਜੋ ਵੀ ਪੈਸਾ ਬਿਜ਼ਨਸ ਦੇ ਵਿੱਚ ਇਨਵੈਸਟ ਕੀਤਾ ਆ ਜਿਹਨੂੰ ਅਸੀਂ ਕੈਪੀਟਲ ਕਹਿੰਦੇ ਹਾਂ ਇੱਕ ਤਰ੍ਹਾਂ ਉਹ ਕੈਪੀਟਲ ਵੀ ਬਿਜ਼ਨਸ ਦੀ ਇੱਕ ਲਾਇਬਿਲਟੀ ਹੀ ਆ ਇਸੇ ਲਈ ਅਸੀਂ ਬੈਲੈਂਸ ਸ਼ੀਟ ਦੇ ਵਿੱਚ ਕੈਪੀਟਲ ਨੂੰ ਲਾਇਬਿਲਟੀ ਸਾਈਡ ਤੇ ਰਿਕਾਰਡ ਕਰਦੇ ਹਾਂ ਕਿ ਬਿਜ਼ਨਸ ਨੇ ਜੋ ਮਾਲਕ ਨੇ ਪੈਸਾ ਲਾਇਆ ਬਿਜ਼ਨਸ ਦੇ ਵਿੱਚ ਬਿਜ਼ਨਸ ਨੇ ਉਹ ਪੈਸਾ ਮਾਲਕ ਨੂੰ ਵਾਪਸ ਕਰਨਾ ਕਿਉਂ ਕਿਉਂਕਿ ਅਸੀਂ ਦੋਨਾਂ ਨੂੰ ਸੈਪਰੇਟਲੀ ਟਰੀਟ ਕਰਨਾ ਇਕੱਠੇ ਨਹੀਂ ਟਰੀਟ ਕਰਨਾ ਇੱਕੋ ਨਹੀਂ ਟਰੀਟ ਕਰਨਾ ਸੈਪਰੇਟ ਟਰੀਟ ਕਰਨਾ ਹੈ ਇਹਨੂੰ ਇੰਟਰਨਲ ਲਾਇਬਿਲਟੀ ਕਹਿੰਦੇ ਨੇ ਨੈਕਸਟ ਹੈ ਐਕਸਟਰਨਲ ਲਾਇਬਿਲਟੀਜ਼ ਉਹ ਅਮਾਊਂਟ ਜਿਹੜੇ ਕਿ ਬਿਜ਼ਨਸ ਐਂਟਰਪ੍ਰਾਈਜ਼ ਨੇ ਆਊਟਸਾਈਡਰਸ ਦੇ ਕੋਲੋਂ ਲਏ ਹੋਏ ਆ ਆਊਟਸਾਈਡਰਸ ਨੂੰ ਪੇ ਕਰਨੇ ਆ ਉਸਨੂੰ ਐਕਸਟਰਨਲ ਲਾਇਬਿਲਟੀਜ਼ ਕਿਹਾ ਜਾਂਦਾ ਹੈ ਜਿਸ ਤਰ੍ਹਾਂ ਬੈਂਕ ਲੋਨ ਕ੍ਰੈਡੀਟਰਸ ਰੈਂਟ ਪੇਬਲ ਇਹ ਸਾਰੀਆਂ ਹੀ ਐਕਸਟਰਨਲ ਲਾਇਬਿਲਟੀਜ਼ ਆ ਹੁਣ ਐਕਸਟਰਨਲ ਲਾਇਬਿਲਟੀਜ਼ ਨੂੰ ਫਰਦਰ ਕਲਾਸੀਫਾਈ ਕੀਤਾ ਜਾ ਸਕਦਾ ਨੋਨ ਕਰੰਟ ਲਾਇਬਿਲਟੀਜ਼ ਕਰੰਟ ਲਾਇਬਿਲਟੀਜ਼ ਤੇ ਕੰਟੀਜੈਂਟ ਲਾਇਬਿਲਟੀਜ਼ ਦੇ ਵਿੱਚ ਸਭ ਤੋਂ ਪਹਿਲਾਂ ਨੋਨ ਕਰੰਟ ਲਾਇਬਿਲਟੀਜ਼ ਸਟੂਡੈਂਟਸ ਉਹ ਲਾਇਬਿਲਟੀਜ਼ ਜਿਨ੍ਹਾਂ ਦੀ ਮੈਚੋਰਿਟੀ ਜਿਹੜੀ ਆ ਆਫਟਰ ਅ 1 ਈਅਰ ਹੁੰਦੀ ਆ ਮਤਲਬ ਜਿਨ੍ਹਾਂ ਦੀ ਪੇਮੈਂਟ ਆਫਟਰ ਅ 1 ਈਅਰ ਕਰਨੀ ਆ ਇੱਕ ਸਾਲ ਬਾਅਦ ਪੇਮੈਂਟ ਕਰਨੀ ਆ ਉਹਨਾਂ ਨੂੰ ਫਿਕਸਡ ਲਾਇਬਿਲਟੀਜ਼ ਔਰ ਨੋਨ ਕਰੰਟ ਲਾਇਬਿਲਟੀਜ਼ ਕਿਹਾ ਜਾਂਦਾ ਜਿਸ ਤਰ੍ਹਾਂ ਤੁਸੀਂ ਅਗਰ ਬੈਂਕ ਦੇ ਕੋਲੋਂ ਲੋਨ ਲਿਆ ਹੋਇਆ ਜਿਸ ਲੋਨ ਨੂੰ ਤੁਸੀਂ ਇੱਕ ਸਾਲ ਬਾਅਦ ਪੇ ਕਰਨਾ ਆ ਵਿਦ ਇਨ ਅ ਈਅਰ ਨਹੀਂ ਪੇ ਕਰਨਾ ਉਸਨੂੰ ਨੋਨ ਕਰੰਟ ਲਾਇਬਿਲਟੀ ਕਿਹਾ ਜਾਂਦਾ ਆ ਉਸ ਤੋਂ ਬਾਅਦ ਨੈਕਸਟ ਹੈ ਕਰੰਟ ਲਾਇਬਿਲਟੀਜ਼ ਕਰੰਟ ਲਾਇਬਿਲਟੀਜ਼ ਉਹ ਲਾਇਬਿਲਟੀਜ਼ ਨੇ ਜਿਨ੍ਹਾਂ ਨੂੰ ਤੁਸੀਂ ਵਿਦ ਇਨ ਅ ਈਅਰ ਹੀ ਪੇ ਕਰਨਾ ਸਾਲ ਦੇ ਅੰਦਰ ਅੰਦਰ ਹੀ ਪੇ ਕਰਨਾ ਥੋੜੇ ਜਿਨ੍ਹਾਂ ਦੀ ਮੈਚੋਰਿਟੀ ਪੀਰੀਅਡ ਛੋਟਾ ਹੁੰਦਾ ਆ ਘੱਟ ਹੁੰਦਾ ਆ ਉਹਨੂੰ ਕਰੰਟ ਲਾਇਬਿਲਟੀਜ਼ ਕਿਹਾ ਜਾਂਦਾ ਆ ਜਿਸ ਤਰ੍ਹਾਂ ਕ੍ਰੈਡੀਟਰਸ ਹੋ ਗਏ ਬਿੱਲ ਪੇਬਲ ਸ਼ਾਰਟ ਟਰਮ ਲੋਨਸ ਆਊਟਸਟੈਂਡਿੰਗ ਐਕਸਪੈਂਸਿਸ ਇਹ ਸਾਰੀਆਂ ਹੀ ਕਰੰਟ ਲਾਇਬਿਲਟੀਜ਼ ਨੇ ਨੈਕਸਟ ਵਨ ਹੈ ਕੰਟੀਜੈਂਟ ਲਾਇਬਿਲਟੀਜ਼ ਹੁਣ ਇਹ ਕੰਟੀਜੈਂਟ ਲਾਇਬਿਲਟੀਜ਼ ਕਿਹੜੀਆਂ ਨੇ ਇਹ ਉਹ ਲਾਇਬਿਲਟੀਜ਼ ਆ ਜਿਹੜੀਆਂ ਕਿ ਫਿਊਚਰ ਦੇ ਵਿੱਚ ਅਰਾਈਜ਼ ਹੋ ਵੀ ਸਕਦੀਆਂ ਆ ਤੇ ਨਹੀਂ ਵੀ ਹੋ ਸਕਦੀਆਂ ਐਕਚੁਲੀ ਇਹ ਲਾਇਬਿਲਟੀਜ਼ ਕਿਸੇ ਈਵੈਂਟ ਦੀ ਹੈਪਨਿੰਗ ਔਰ ਨੋਟ ਹੈਪਨਿੰਗ ਤੇ ਡਿਪੈਂਡ ਕਰਦੀਆਂ ਆ ਕਿ ਅਗਰ ਈਵੈਂਟ ਹੈਪਨ ਹੋਇਆ ਤਾਂ ਅਰਾਈਜ਼ ਹੋਣਗੀਆਂ ਅਗਰ ਈਵੈਂਟ ਹੈਪਨ ਨਹੀਂ ਹੋਇਆ ਤਾਂ ਅਰਾਈਜ਼ ਨਹੀਂ ਹੋਣਗੀਆਂ ਉਹਨਾਂ ਨੂੰ ਕੰਟੀਜੈਂਟ ਲਾਇਬਿਲਟੀਜ਼ ਕਿਹਾ ਜਾਂਦਾ ਮੰਨ ਲਓ ਬਿਜ਼ਨਸ ਦਾ ਕੋਰਟ ਦੇ ਵਿੱਚ ਕੋਈ ਕੇਸ ਚੱਲਦਾ ਪਿਆ ਆ ਅਗਰ ਕੇਸ ਤੁਹਾਡੇ ਫੇਵਰ 'ਚ ਹੋ ਗਿਆ ਤਾਂ ਲਾਇਬਿਲਟੀ ਅਰਾਈਜ਼ ਨਹੀਂ ਹੋਣੀ ਅਗਰ ਕੇਸ ਅਗੇਂਸਟ ਹੋ ਗਿਆ ਤਾਂ ਲਾਇਬਿਲਟੀ ਅਰਾਈਜ਼ ਹੋ ਜਾਣੀ ਆ ਸੋ ਉਸਨੂੰ ਕੰਟੀਜੈਂਟ ਲਾਇਬਿਲਟੀ ਕਿਹਾ ਜਾਂਦਾ ਆ ਕੰਟੀਜੈਂਟ ਲਾਇਬਿਲਟੀਜ਼ ਨੂੰ ਬਿਜ਼ਨਸ ਦੀ ਬੈਲੈਂਸ ਸ਼ੀਟ ਦੇ ਵਿੱਚ ਸ਼ੋਅ ਨਹੀਂ ਕੀਤਾ ਜਾਂਦਾ ਬਲਕਿ ਉਹਨਾਂ ਨੂੰ ਨੀਚੇ ਇੱਕ ਫੁੱਟ ਨੋਟ ਦੇ ਕੇ ਉੱਥੇ ਮੈਂਸ਼ਨ ਕੀਤਾ ਜਾਂਦਾ ਹੈ ਹੁਣ ਇਹ ਤਾਂ ਹੋ ਗਈਆਂ ਲਾਇਬਿਲਟੀਜ਼ ਨੈਕਸਟ ਟਰਮ ਹੈ ਐਸੈਟਸ ਐਸੈਟ ਕਿਹਨੂੰ ਕਿਹਾ ਜਾਂਦਾ ਐਸੈਟਸ ਕੋਈ ਵੀ ਫਿਜ਼ੀਕਲ ਆਬਜੈਕਟ ਕੋਈ ਵੀ ਪ੍ਰੋਪਰਟੀ ਕੋਈ ਵੀ ਰਾਈਟ ਜਿਹਦੀ ਕਿਸੇ ਤਰ੍ਹਾਂ ਕੋਈ ਵੀ ਮਨੀ ਵੈਲਿਊ ਆ ਜਿਹਨੂੰ ਵੇਚਿਆ ਜਾ ਸਕਦਾ ਆ ਉਹਨੂੰ ਐਸੈਟ ਕਿਹਾ ਜਾਂਦਾ ਆ ਸੋ ਬਿਜ਼ਨਸ ਦੀਆਂ ਜੋ ਵੀ ਪ੍ਰੋਪਰਟੀਜ਼ ਨੇ ਜੋ ਵੀ ਰਾਈਟਸ ਨੇ ਜਿਨ੍ਹਾਂ ਨੂੰ ਉਹ ਵੇਚ ਸਕਦਾ ਆ ਵੇਚ ਕੇ ਵੈਲਿਊ ਮਨੀ ਰਿਸੀਵ ਕਰ ਸਕਦਾ ਉਸਨੂੰ ਐਸੈਟ ਕਿਹਾ ਜਾਂਦਾ ਹੈ ਸੋ ਐਸੈਟਸ ਕੀ ਨੇ ਇਕਨੋਮਿਕ ਰਿਸੋਰਸਿਸ ਨੇ ਜਿਹਨੂੰ ਬਿਜ਼ਨਸ ਦੁਆਰਾ ਓਨ ਕੀਤਾ ਗਿਆ ਆ ਐਂਡ ਫਰੋਮ ਵਿਚ ਫਿਊਚਰ ਜਿਹਦੇ ਤੋਂ ਬਿਜ਼ਨਸ ਨੂੰ ਫਿਊਚਰ ਚ ਇਕਨੋਮਿਕ ਬੈਨੀਫਿਟਸ ਮਿਲਣੇ ਆ ਕੈਸ਼ ਡੈਟਰਸ ਇਨਵੈਸਟਮੈਂਟਸ ਸਟਾਕ ਪਲਾਂਟ ਐਂਡ ਮਸ਼ੀਨਰੀ ਲੈਂਡ ਐਂਡ ਬਿਲਡਿੰਗ ਕੰਪਿਊਟਰ ਵਹੀਕਲਸ ਗੁੱਡਵਿਲਸ ਇਹ ਸਾਰੀਆਂ ਹੀ ਐਸੈਟਸ ਦੀਆਂ ਐਗਜ਼ਾਮਪਲਸ ਨੇ ਸੋ ਐਸੈਟਸ ਦੀਆਂ ਨੈਕਸਟ ਕੁਝ ਕੈਟੇਗਰੀਜ਼ ਨੇ ਜਿਸ ਤਰ੍ਹਾਂ ਲਾਇਬਿਲਟੀਜ਼ ਦੀਆਂ ਕੈਟੇਗਰੀਜ਼ ਸੀਗੀਆਂ ਸਭ ਤੋਂ ਪਹਿਲਾਂ ਆ ਜਾਂਦੇ ਨੇ ਨੋਨ ਕਰੰਟ ਐਸੈਟਸ ਉਹ ਐਸੈਟਸ ਜਿਨ੍ਹਾਂ ਦੀ ਲਾਈਫ ਮੋਰ ਦੈਨ 1 ਈਅਰ ਆ ਜਿਨ੍ਹਾਂ ਨੂੰ ਬਿਜ਼ਨਸ ਨੇ ਪਰਚੇਸ ਕੀਤਾ 1 ਤੋਂ ਜ਼ਿਆਦਾ ਸਾਲਾਂ ਲਈ ਯੂਜ਼ ਕਰਨ ਦੇ ਲਈ ਉਸ ਨੂੰ ਨੋਨ ਕਰੰਟ ਐਸੈਟਸ ਕਿਹਾ ਜਾਂਦਾ ਆ ਔਰ ਜਿਹੜੇ ਕਿ ਰੀਸੇਲ ਦੇ ਲਈ ਨਹੀਂ ਆ ਮਤਲਬ ਤੁਸੀਂ ਵੇਚਣ ਲਈ ਨਹੀਂ ਖਰੀਦੇ ਤੁਸੀਂ ਕਿਉਂ ਖਰੀਦੇ ਨੇ ਯੂਜ਼ ਕਰਨ ਲਈ ਖਰੀਦੇ ਨੇ ਉਹਨਾਂ ਨੂੰ ਨੋਨ ਕਰੰਟ ਐਸੈਟਸ ਔਰ ਫਿਕਸ ਐਸੈਟਸ ਕਿਹਾ ਜਾਂਦਾ ਆ ਫਿਕਸ ਐਸੈਟਸ ਤੋਂ ਜੋ ਬੈਨੀਫਿਟ ਮਿਲਦਾ ਆ ਉਹ ਲੌਂਗ ਪੀਰੀਅਡ ਲਈ ਮਿਲਦਾ ਮੋਰ ਦੈਨ 1 ਈਅਰ ਲਈ ਮਿਲਦਾ ਆ ਜਿਸ ਤਰ੍ਹਾਂ ਇਹਦੇ ਵਿੱਚ ਆ ਜਾਂਦੇ ਆ ਲੈਂਡ ਐਂਡ ਬਿਲਡਿੰਗ ਪਲਾਂਟ ਐਂਡ ਮਸ਼ੀਨਰੀ ਫਰਨੀਚਰ ਕੰਪਿਊਟਰ ਵਹੀਕਲ ਇਹਨਾਂ ਸਾਰਿਆਂ ਦੀ ਲਾਈਫ ਮੋਰ ਦੈਨ 1 ਈਅਰ ਹੁੰਦੀ ਆ ਇਹਨਾਂ ਸਾਰਿਆਂ ਦਾ ਬੈਨੀਫਿਟ ਮੋਰ ਦੈਨ 1 ਈਅਰ ਮਿਲਦਾ ਆ ਸੋ ਇਹ ਸਾਰੇ ਹੀ ਨੋਨ ਕਰੰਟ ਐਸੈਟਸ ਨੇ ਹੁਣ ਫਿਕਸ ਐਸੈਟਸ ਦੀਆਂ ਵੀ ਫਰਦਰ ਕੁਝ ਕੈਟੇਗਰੀਜ਼ ਨੇ ਟੈਂਜੀਬਲ ਫਿਕਸ ਐਸੈਟਸ ਐਂਡ ਇਨਟੈਂਜੀਬਲ ਟੈਂਜੀਬਲ ਫਿਕਸ ਐਸੈਟਸ ਉਹ ਐਸੈਟਸ ਉਹ ਪ੍ਰੋਪਰਟੀਜ਼ ਜਿਨ੍ਹਾਂ ਨੂੰ ਟੱਚ ਕੀਤਾ ਜਾ ਸਕਦਾ ਦੇਖਿਆ ਜਾ ਸਕਦਾ
ਤੇ ਇਨਟੈਂਜੀਬਲ ਫਿਕਸ ਐਸੈਟਸ ਉਹ ਪ੍ਰੋਪਰਟੀਜ਼ ਜਿਨ੍ਹਾਂ ਨੂੰ ਟੱਚ ਨਹੀਂ ਕੀਤਾ ਜਾ ਸਕਦਾ ਬਟ ਜਿਨ੍ਹਾਂ ਨੂੰ ਯੂਜ਼ ਕੀਤਾ ਜਾ ਸਕਦਾ ਆ, ਜਿਨ੍ਹਾਂ ਨੂੰ ਵੇਚ ਕੇ ਉਹ ਰਾਈਟਸ ਬਿਜ਼ਨਸ ਦੇ, ਜਿਨ੍ਹਾਂ ਨੂੰ ਵੇਚ ਕੇ ਬਿਜ਼ਨਸ ਨੂੰ ਮਨੀ ਮਿਲ ਸਕਦੀ ਆ, ਜਿਸ ਤਰ੍ਹਾਂ ਗੁੱਡਵਿਲ, ਪੇਟੈਂਟ ਰਾਈਟਸ, ਕਾਪੀ ਰਾਈਟਸ, ਟ੍ਰੇਡਮਾਰਕ, ਫਰੈਂਚਾਈਜ਼ੀ, ਇਹ ਸਾਰੇ ਇਨਟੈਂਜੀਬਲ ਫਿਕਸ ਐਸੈਟਸ ਨੇ। ਉਸ ਤੋਂ ਬਾਅਦ ਨੈਕਸਟ ਕੈਟੇਗਰੀ ਆ ਐਸੈਟਸ ਦੀ, ਕਰੰਟ ਐਸੈਟਸ। ਕਰੰਟ ਐਸੈਟਸ ਉਹ ਐਸੈਟਸ ਨੇ ਜਿਨ੍ਹਾਂ ਦੀ ਲਾਈਫ ਲੈਸ ਦੈਨ 1 ਈਅਰ ਆ, ਜਿਹੜੇ ਕੈਸ਼ ਦੀ ਫੋਰਮ ਦੇ ਵਿੱਚ ਬਿਜ਼ਨਸ ਕੋਲ ਪਏ ਹੋਏ ਆ, ਔਰ ਜਿਨ੍ਹਾਂ ਨੂੰ ਈਜ਼ੀਲੀ ਕੈਸ਼ ਦੇ ਵਿੱਚ ਕਨਵਰਟ ਕੀਤਾ ਜਾ ਸਕਦਾ ਆ, ਔਰ ਜਿਨ੍ਹਾਂ ਨੂੰ ਪ੍ਰੋਡਕਸ਼ਨ ਦੇ ਵਿੱਚ ਯੂਜ਼ ਕਰਨਾ ਆ, ਗੁਡਸ ਦੀ ਪ੍ਰੋਡਕਸ਼ਨ ਦੇ ਵਿੱਚ ਯੂਜ਼ ਕਰਨਾ, ਉਹਨਾਂ ਨੂੰ ਕਰੰਟ ਐਸੈਟਸ ਕਿਹਾ ਜਾਂਦਾ। ਜਿਸ ਤਰ੍ਹਾਂ ਕੈਸ਼ ਇਨ ਹੈਂਡ, ਕੈਸ਼ ਐਟ ਬੈਂਕ, ਸਟੋਕ, ਡੈਟਰਸ, ਬਿਲ ਰਿਸੀਵੇਬਲ, ਇਹ ਸਾਰੇ ਹੀ ਕਰੰਟ ਐਸੈਟਸ ਨੇ। ਉਸ ਤੋਂ ਬਾਅਦ ਨੈਕਸਟ ਵਨ ਆ ਫਿਕਟੀਸ਼ੀਅਸ ਐਸੈਟਸ। ਉਹ ਐਸੈਟਸ ਜਿਨ੍ਹਾਂ ਦੀ ਕੋਈ ਫਿਜ਼ੀਕਲ ਫੋਰਮ ਨਹੀਂ ਹੈ, ਜਿਨ੍ਹਾਂ ਦੀ ਕੋਈ ਰਿਅਲਾਈਜ਼ੇਬਲ ਵੈਲਿਊ ਵੀ ਨਹੀਂ ਆ, ਤੁਸੀਂ ਉਹਨਾਂ ਨੂੰ ਵੇਚ ਵੀ ਨਹੀਂ ਸਕਦੇ, ਔਰ ਤੁਸੀਂ ਉਹਨਾਂ ਨੂੰ ਕੈਸ਼ 'ਚ ਕਦੀ ਕਨਵਰਟ ਵੀ ਨਹੀਂ ਕਰ ਸਕਦੇ, ਉਹਨਾਂ ਨੂੰ ਦੇਖ ਵੀ ਨਹੀਂ ਸਕਦੇ, ਉਹ ਸਾਰੇ ਫਿਕਟੀਸ਼ੀਅਸ ਐਸੈਟਸ ਨੇ। ਬਟ ਜਿਸ ਤਰ੍ਹਾਂ ਕੁਛ ਪੇਮੈਂਟਸ ਨੇ ਜਿਹੜੀਆਂ ਤੁਸੀਂ ਐਡਵਾਂਸ ਦੇ ਵਿੱਚ ਕਰ ਦਿੰਦੇ ਹੋ, ਕੋਈ ਰੈਂਟ ਹੈ ਤੁਹਾਡਾ ਨੈਕਸਟ ਈਅਰ ਦਾ, ਤੁਸੀਂ ਐਡਵਾਂਸ ਦੇ ਵਿੱਚ ਪੇ ਕਰ ਦਿੱਤਾ, ਇਹ ਸਾਰੇ ਤੁਹਾਡੇ ਫਿਕਟੀਸ਼ੀਅਸ ਐਸੈਟਸ ਨੇ। ਸਟੂਡੈਂਟਸ, ਆਈ ਹੋਪ ਮੈਂ ਜਿੰਨੀਆਂ ਵੀ ਟਰਮਸ ਤੁਹਾਨੂੰ ਅੱਜ ਕਰਵਾਈਆਂ ਉਹ ਤੁਹਾਨੂੰ ਚੰਗੀ ਤਰ੍ਹਾਂ ਕਲੀਅਰ ਹੋ ਗਈਆਂ ਹੋਣਗੀਆਂ, ਅਤੇ ਮੈਂ ਤੁਹਾਨੂੰ ਡਾਇਰੈਕਟਲੀ ਆਪਣਾ ਯੂਟਿਊਬ ਲਿੰਕ ਭੇਜ ਰਹੀ ਹਾਂ, ਰਿਟਨ ਮਟੀਰੀਅਲ ਨਹੀਂ ਭੇਜ ਰਹੀ, ਕਿਉਂਕਿ ਮੈਨੂੰ ਲੱਗਦਾ ਕਿ ਹੁਣ ਤੁਹਾਡੇ ਕੋਲ ਸਭ ਕੋਲ ਬੁੱਕਸ ਹੋਣਗੀਆਂ, ਔਰ ਜੇ ਕਿਸੇ ਵੀ ਸਟੂਡੈਂਟ ਨੂੰ ਰਿਟਨ ਮਟੀਰੀਅਲ ਦੀ ਜ਼ਰੂਰਤ ਹੋਵੇ ਤਾਂ ਉਹ ਗਰੁੱਪ ਦੇ ਵਿੱਚ ਮੈਸੇਜ ਕਰ ਸਕਦਾ ਆ। ਸੋ ਨੈਕਸਟ ਜਿੰਨੀਆਂ ਵੀ ਟਰਮਸ ਰਹਿੰਦੀਆਂ ਨੇ ਸਾਡੀਆਂ, ਉਹ ਅਸੀਂ ਕੱਲ੍ਹ ਦੇ ਲੈਕਚਰ ਦੇ ਵਿੱਚ ਕਰਾਂਗੇ। ਥੈਂਕ ਯੂ।